गुड मॉर्निंग प्यारे बच्चों, आज दा अपना टॉपिक है संख्या की एक जान पहचान। आज दे इस लेक्चर दे विच आपां संख्या की बारे जानकारी हासिल करांगे। संख्या की है, इसका इतिहासिक पिछोकड़ की है, इसकी परिभाषा, इसके किहड़े किहड़े घटक हन, कंपोनेंट किहड़े हन, इस दीआं की सीमावां हन, अते अर्थशास्त्र दे विच इस दी की महत्ता है। सो असीं शुरुआत करदे हां अज दे इस लैक्चर दी। सब तो पहला आपां गल करदे हां कि जो संख्या की स्कूलां दे विच पढ़ाई जांदी है, कॉलेजां दे विच पढ़ाई जांदी है एक विशे दे तौर ते, इस दा इतिहासिक पिछोकड़ की है। संख्या की बच्चो बहुत पुराने समयां तो इस दी वरतों कीती जा रही है, चाहे रस्मी तौर पर एक विषय के तौर पर नहीं, पर इस दी वरतों बहुत लंबे समय तो की जा रही है। ये शब्द जिहड़ा है लतीनी भाषा दे शब्द स्टेटस तो बनया है, तो इटालियन शब्द जिहड़ा स्टेटिस्टा जिस दा अर्थ है पोलिटिकल स्टेट। पुराने समय दे विच जिहड़े शासक हुंदे सी, राजे हुंदे सी, उन्हां नूं भी अंकड़ियां दी लोड़ पैंदी सी अपने राज प्रबंध नूं चलाउण वास्ते। ओ अपनी फौजी शक्ति अते जिहड़े नेड़ तेड़ दे राजे हुंदे सन उन्हां दे बारे भी ओह जानकारी हासिल करदे सी, अपने राज बारे भी उन्हां नूं फौज दी शक्ति, धन दौलत किन्ना है, टैक्स किन्ने लाए जाने आ, किन्ने लगदे आ, होर मुद्दियां बारे भी जानकारी हासिल करन वास्ते, जां राज दी भूमि किन्नी है, खेतीबाड़ी किन्नी हो रही है राज दे विच, व्यापार किन्ना चल रहा, जनसंख्या किन्नी है राज दे विच, तां इह लंबे समय तो पुराने समय तो लैके राजे महाराजा वल्लों अंकड़ियां दी वरतों कीती जा रही सी। 9वीं सदी दे विच इस्लामिक गणित शास्त्री अल किंदी ने सब तो पहला स्टैटिस्टिक शब्द की वरतों की। संख्या की है कि एक आम व्यक्ति दे अनुसार साधारण व्यक्ति इसनूं यही कहेगा कि संख्या की संख्यात्मक सूचनावां दा भंडार है, पर एक अर्थशास्त्र दे विद्यार्थी दे लई इह स्टैटिस्ट जिहड़ी है ओह की है, संख्या की है। अर्थशास्त्र दे विद्यार्थी लई संख्या की दा भाव कुछ नतीजियां नूं ज्ञात करन लई संख्यात्मक सूचनावां अर्थात अंकड़िया इकट्ठा करना, उन्होंने वर्गीकरण करना, विश्लेषण करना, निर्वचन नाल संबंधित तकनीक उपावान तो है, उसनों असी संख्याकी कहांगे। संख्याकी का आकार बहुत विस्थारित है, इस करके इसकी परिभाषा दे दो भाग जिहड़े आ कर ले जाते हैं। पहला है एक वचन दे रूप दे विच, ते दूसरा है बहुवचन दे रूप दे विच। बहुवचन संख्या की दे रूप दे विच इस दी परिभाषा के अंकां दे रूप विच दर्शाई गई सूचना, उदाहरण दे तौर ते जिवें जनसंख्या संबंधी अंकड़े, रुजगार संबंधी, सार्वजनिक खर्च संबंधी अंकड़े, इन्हां नूं बहुवचन संख्या की कहा जांदा। कोई एक संख्यात्मक तत्व संख्या की नहीं अखवाउंदा, जे असीं कहीए कि एक बच्चा सुनील है तो उसनूं प्रति महीना 1500 रुपए जेब खर्च मिलता है, तो यह एक ही सूचना है, इसनूं असीं संख्यात्मक जिहड़ा नहीं कहांगे, संख्या की नहीं कहांगे। संख्या की अंकड़ां दे समूह जां औसत नूं कहा जांदा है, जिवें 11वीं जमात दे विद्यार्थियों दा औसत जेब खर्च 1500 रुपए है, तो असी एक बच्चे की गल नहीं करते, असी सारे बच्चों का औसत पता करके असी इसनूं असी संख्या की दा हिस्सा मानते हैं। बहुवचन के रूप में संख्या की दी परिभाषा एल बोले ने इसकी परिभाषा दी है कि बहुवचन के रूप में संख्या की तो भाव संख्यात्मक अंकड़ों तो है, तो संख्या की गणना का विज्ञान है। एक होर परिभाषा वह है वालीस एंड रॉबर्ट के, संख्या की
ਤੱਥਾਂ ਦੇ ਪ੍ਰਮਾਣਾਤਮਕ ਪਹਿਲੂਆਂ ਦੇ ਸੰਖਿਆਤਮਕ ਵਿਵਰਣ ਹਨ ਜੋ ਮਦਾਂ ਦੀ ਗਿਣਤੀ ਜਾਂ ਮਾਪ ਦੇ ਰੂਪ ਵਿੱਚ ਪ੍ਰਗਟ ਕਰਦੇ ਹਨ। ਸੰਖਿਆ ਕੀ? ਤੱਥਾਂ ਦੇ ਪ੍ਰਮਾਣਾਤਮਕ ਪਹਿਲੂਆਂ ਦੇ ਸੰਖਿਆਤਮਕ ਵਿਵਰਣ ਹਨ, ਵੇਰਵੇ ਹਨ ਜੋ ਮਦਾਂ ਦੀ ਗਿਣਤੀ ਜਾਂ ਮਾਪ ਦੇ ਰੂਪ ਦੇ ਵਿੱਚ ਪ੍ਰਗਟ ਕਰਦੇ ਹਨ। ਸੰਖਿਆਕੀ ਦੀ ਬਹੁਵਚਨ ਸੰਖਿਆ ਸਮੰਕਾਂ ਦੀਆਂ ਕੁਝ ਵਿਸ਼ੇਸ਼ਤਾਵਾਂ ਹੁੰਦੀਆਂ ਤਾਂ ਸਭ ਤੋਂ ਪਹਿਲੀ ਇਹਨਾਂ ਦੀ ਵਿਸ਼ੇਸ਼ਤਾ ਕੀ ਹੈ ਬਹੁਵਚਨ ਦੇ ਰੂਪ ਵਿੱਚ ਕਿ ਤੱਥਾਂ ਦਾ ਸਮੂਹ ਹੁੰਦਾ। ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਿਸੇ ਇੱਕ ਤੱਥ ਨੂੰ ਅਸੀਂ ਸੰਖਿਆਕੀ ਨਹੀਂ ਕਹਿੰਦੇ, ਇਹ ਤੱਥਾਂ ਦਾ ਸਮੂਹ ਹੁੰਦਾ ਹੈ। ਜਿਸ ਤਰ੍ਹਾਂ ਇੱਕ ਸਕੂਲ ਦੇ ਜੇ ਅਸੀਂ ਕਹੀਏ ਕਿ ਆਰਟਸ ਦੇ ਕਿੰਨੇ ਵਿਦਿਆਰਥੀ ਹਨ, ਕਮਰਸ ਦੇ ਕਿੰਨੇ ਵਿਦਿਆਰਥੀ ਹਨ, ਸਾਇੰਸ ਦੇ ਕਿੰਨੇ ਵਿਦਿਆਰਥੀ ਹਨ, ਜੇ ਉਹਨਾਂ ਦੀ ਅਸੀਂ ਗਿਣਤੀ ਨੂੰ ਦਰਸਾਈਏ ਤਾਂ ਇਹ ਇੱਕ ਤੱਥਾਂ ਦਾ ਸਮੂਹ ਬਣ ਜਾਂਦਾ ਹੈ, ਇਹ ਬਹੁਵਚਨ ਹੈ। ਦੂਸਰਾ ਹੈ ਕਿ ਸੰਖਿਆਵਾਂ ਵਿੱਚ ਪੇਸ਼ ਕਰਨਾ, ਇਹਨੂੰ ਨੁਮੈਰੀਕਲੀ ਪੇਸ਼ ਕੀਤਾ ਜਾਂਦਾ, ਗੁਣਾਤਮਕ ਪੇਸ਼ ਨਹੀਂ ਕੀਤਾ ਜਾਂਦਾ। ਜਿਵੇਂ ਕਹੀਏ ਕਿ ਬਹੁਤ ਅੱਛਾ, ਇਮਾਨਦਾਰ, ਬਹੁਤ ਚੰਗਾ, ਬਹੁਤ ਹੁਸ਼ਿਆਰ, ਤਾਂ ਇਹ ਸ਼ਬਦ ਜਿਹੜੇ ਆ ਇਹਦੇ ਵਾਸਤੇ ਵਰਤੋਂ ਵਿੱਚ ਨਹੀਂ ਆਉਂਦੇ। ਸੰਖਿਆਵਾਂ ਵਿੱਚ ਪੇਸ਼ ਕੀਤਾ ਜਾਂਦਾ ਹੈ, 1, 2, 4, 6, 8, 10 ਜੋ ਵੀ ਸੰਖਿਆਵਾਂ ਹਨ। ਅਗਲਾ ਹੈ ਕਿ ਇਹ ਅਨੇਕਾਂ ਕਾਰਨਾਂ ਤੋਂ ਪ੍ਰਭਾਵਿਤ ਹੁੰਦੇ, ਜੋ ਅੰਕੜੇ ਬਹੁਵਚਨ ਅੰਕੜੇ ਹਨ, ਸੰਖਿਆ ਕੀ ਹੈ, ਇਹ ਅੰਕੜੇ ਬਹੁਤ ਸਾਰੇ ਕਾਰਨਾਂ ਤੋਂ ਪ੍ਰਭਾਵਿਤ ਹੋ ਸਕਦੇ ਆ। ਜੇ ਅਸੀਂ ਦੋ ਦੇਸ਼ਾਂ ਦੀ ਗੱਲ ਕਰੀਏ ਤਾਂ ਜਨਸੰਖਿਆ ਇੱਕ ਦੇਸ਼ ਦੀ ਅਤੇ ਦੂਸਰੇ ਦੇਸ਼ ਦੀ, ਤਾਂ ਦੋਨਾਂ ਦੇਸ਼ਾਂ ਦੇ ਅੰਕੜੇ ਜਿਹੜੇ ਆ ਉਹ ਬਹੁਤ ਸਾਰੇ ਤੱਥਾਂ ਤੋਂ ਪ੍ਰਭਾਵਿਤ ਹੋ ਸਕਦੇ ਆ। ਜੇ ਅਸੀਂ ਭਾਰਤ ਅਤੇ ਅਮਰੀਕਾ ਦੀ ਜਨਸੰਖਿਆ ਦੀ ਗੱਲ ਕਰੀਏ ਤਾਂ ਜੇ ਭਾਰਤ ਦੀ ਜਨਸੰਖਿਆ ਅਤੇ ਅਮਰੀਕਾ ਦੀ ਜਨਸੰਖਿਆ ਜਿਹੜੀ ਆ, ਭਾਰਤ ਦੀ ਜ਼ਿਆਦਾ ਹੈ, ਅਮਰੀਕਾ ਦੀ ਘੱਟ ਹੈ, ਤਾਂ ਇਹਦੇ ਪਿੱਛੇ ਹੋਰ ਬਹੁਤ ਸਾਰੇ ਕਾਰਨ ਹੈ ਜਨਸੰਖਿਆ ਜ਼ਿਆਦਾ ਹੋਣ ਦੇ। ਤਾਂ ਇਸ ਤਰ੍ਹਾਂ ਜਿਹੜੇ ਅੰਕੜੇ ਸਾਡੇ ਸਾਹਮਣੇ ਆਉਂਦੇ ਆ ਉਹ ਬਹੁਤ ਸਾਰੇ ਤੱਤਾਂ ਤੋਂ ਪ੍ਰਭਾਵਿਤ ਹੁੰਦੇ ਆ। ਅਗਲੀ ਇਸ ਦੀ ਵਿਸ਼ੇਸ਼ਤਾ ਹੈ ਕਿ ਇਹਨਾਂ ਅੰਕੜਿਆਂ ਦੀ ਉੱਚਿਤ ਮਾਤਰਾ ਵਿੱਚ ਸ਼ੁੱਧਤਾ ਹੋਣੀ ਚਾਹੀਦੀ ਹੈ। ਅੰਕੜੇ ਜਿਹੜੇ ਆ, ਅੰਕੜਾ ਵਿਗਿਆਨ ਜਿਹੜਾ ਹੈ ਜਾਂ ਅੰਕੜਿਆਂ ਦਾ ਅਧਿਐਨ ਵਾਸਤੇ, ਤਾਂ ਹੀ ਇੱਕ ਲਾਹੇਵੰਦ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਆ ਜੇ ਉਹਨਾਂ ਦੇ ਵਿੱਚ ਉੱਚਿਤ ਮਾਤਰਾ ਵਿੱਚ ਸ਼ੁੱਧਤਾ ਹੋਵੇਗੀ। ਉਹ ਬਿਲਕੁਲ ਕਿਸੇ ਪੱਖਪਾਤ ਤੋਂ ਬਿਨਾਂ ਅਤੇ ਬਿਨਾਂ ਕਿਸੇ ਇੱਧਰ ਉੱਧਰ ਕੀਤਿਆਂ ਅੰਕੜੇ ਜਿਹੜੇ ਸਹੀ ਅੰਕੜੇ ਪੇਸ਼ ਕੀਤੇ ਜਾਂਦੇ ਆ ਉਹਨਾਂ ਨੂੰ ਅਸੀਂ ਬਹੁਵਚਨ ਸੰਖਿਆ ਕੀ ਸਮੰਕ ਕਹਾਂਗੇ। ਅਗਲਾ ਪੁਆਇੰਟ ਹੈ ਕਿ ਇਹ ਇੱਕ ਦੂਜੇ ਨਾਲ ਸੰਬੰਧਿਤ ਰੂਪ ਵਿੱਚ ਹੋਣੇ ਚਾਹੀਦੇ ਆ, ਤਾਂ ਹੀ ਅਸੀਂ ਉਹਨਾਂ ਨੂੰ ਬਹੁਵਚਨ ਕਵਾਂਗੇ। ਜਿਸ ਤਰ੍ਹਾਂ ਜੇ ਅਸੀਂ ਚਾਰ ਬੱਚਿਆਂ ਦੇ ਅੰਕੜੇ ਆਪਾਂ ਇਕੱਠੇ ਕਰਨੇ ਆ, ਇੱਕ ਦਾ ਅਸੀਂ ਹਾਈਟ ਦਾ ਇਕੱਠਾ ਕਰ ਲਿਆ, ਦੂਸਰੇ ਦਾ ਅਸੀਂ ਵੇਟ ਦਾ ਕਰ ਲਿਆ, ਤੀਸਰੇ ਦਾ ਉਮਰ ਦਾ ਕਰ ਲਿਆ, ਤਾਂ ਇਸ ਤਰ੍ਹਾਂ ਅਸੀਂ ਕੋਈ ਵੀ ਸਿੱਟਾ ਨਹੀਂ ਕੱਢ ਸਕਾਂਗੇ। ਤਾਂ ਸਾਰੇ ਜਿਹੜੇ ਜੇ ਅਸੀਂ ਕੋਈ ਅੰਕੜੇ ਇਕੱਠੇ ਕਰਨੇ ਆ, ਤਾਂ ਜੇ ਉਮਰ ਦੀ ਗੱਲ ਕਰਦੇ ਤਾਂ ਅਸੀਂ ਚਾਰ ਬੱਚਿਆਂ ਦੀ ਉਮਰ ਦੇ ਅੰਕੜੇ ਇਕੱਠੇ ਕਰਕੇ ਅਸੀਂ ਕੋਈ ਅਧਿਐਨ ਕਰ ਸਕਦੇ ਹਾਂ। ਮਤਲਬ ਕਿ ਇੱਕ ਦੂਜੇ ਨਾਲ ਸੰਬੰਧਿਤ ਹੋਣੇ ਚਾਹੀਦੇ ਆ, ਵੱਖ ਵੱਖ ਅੰਕੜੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਪੂਰਵ ਨਿਸ਼ਚਿਤ ਉਦੇਸ਼ ਸੰਖਿਆਕੀ ਦੇ ਵਿੱਚ ਹੁੰਦਾ ਕਿ ਜੋ ਖੋਜਕਰਤਾ ਹੈ, ਜੋ ਗਣਕ ਹੈ, ਜੋ ਸੰਖਿਆਕੀ ਦੇ ਅੰਕੜੇ ਇਕੱਠੇ ਕਰ ਰਿਹਾ ਹੈ, ਉਸ ਤੋਂ ਪਹਿਲਾਂ ਕੋਈ ਉਦੇਸ਼ ਹੁੰਦਾ ਹੈ। ਜਿਸ ਤਰ੍ਹਾਂ ਜੇ ਖੇਤੀਬਾੜੀ ਬਾਰੇ, ਕਿਸਾਨਾਂ ਦੀ ਹਾਲਤ ਬਾਰੇ, ਉਹਨਾਂ ਦੀ ਆਰਥਿਕ ਹਾਲਤ ਬਾਰੇ ਜੇ ਪਤਾ ਕਰਨਾ ਹੋਵੇ, ਤਾਂ ਅੰਕੜੇ ਇਕੱਠੇ ਕਰਨ ਤੋਂ ਪਹਿਲਾਂ ਜਿਹੜਾ ਖੋਜਕਰਤਾ ਹੈ ਉਸ ਨੂੰ ਉਹਨਾਂ ਦਾ ਜਿਹੜਾ ਪੂਰਵ ਨਿਸ਼ਚਿਤ ਉਦੇਸ਼ ਨਿਸ਼ਚਿਤ ਕਰਨਾ ਪਵੇਗਾ ਕਿ ਉਹਨੇ ਅੰਕੜੇ ਕਿਸ ਮਕਸਦ ਦੇ ਲਈ ਇਕੱਠੇ ਕਰਨੇ ਆ। ਅਗਲੀ ਇਸ ਦੀ ਵਿਸ਼ੇਸ਼ਤਾ ਹੈ ਕਿ ਬਹੁਵਚਨ ਦੇ ਰੂਪ ਵਿੱਚ ਜਿਹੜੇ ਸਮੰਕ ਹਨ ਉਹਨਾਂ ਦੀ ਗਣਨਾ ਵੀ ਕੀਤੀ ਜਾ ਸਕਦੀ ਹੈ, ਕਈ ਵਾਰ ਅਨੁਮਾਨ ਵੀ ਲਗਾਇਆ ਜਾ ਸਕਦਾ ਹੈ। ਜਿਵੇਂ ਜੇ ਉਹ ਗਣਕ ਘਰ ਘਰ ਜਾ ਕੇ ਇਕੱਠੇ ਅੰਕੜੇ ਇਕੱਠੇ ਕਰਦਾ ਹੈ ਤਾਂ ਇਸ ਨੂੰ ਆਪਾਂ ਕਵਾਂਗੇ ਕਿ ਉਹ ਗਣਨਾ ਕਰ ਰਿਹਾ ਹੈ। ਅਤੇ ਜੇ ਅਸੀਂ ਕਵਾਂਗੇ ਕਿ ਪ੍ਰਧਾਨ ਮੰਤਰੀ ਜੀ ਦੀ ਰੈਲੀ ਦੇ ਵਿੱਚ 1 ਲੱਖ ਵਿਅਕਤੀ ਇਕੱਠਾ ਹੋਇਆ ਜਾਂ ਉਸ ਸਭਾ ਦੇ ਵਿੱਚ 2 ਲੱਖ ਵਿਅਕਤੀ ਜਿਹੜੇ ਉਹ ਆਏ, ਤਾਂ ਅਸੀਂ ਇਹਦਾ ਅਨੁਮਾਨ ਹੀ ਲਾ ਸਕਦੇ ਹਾਂ, ਅਸੀਂ ਇਕੱਲੇ ਇਕੱਲੇ ਵਿਅਕਤੀ ਨੂੰ ਗਿਣ ਨਹੀਂ ਸਕਦੇ। ਤਾਂ ਇਸ ਤਰ੍ਹਾਂ ਬਹੁਵਚਨ ਦੇ ਰੂਪ ਵਿੱਚ ਜੇ ਇਹ ਤੁਲਨਾ ਕੀਤੀ ਜਾਂਦੀ ਆ ਦੋ ਰੈਲੀਆਂ ਦੀ, ਤਾਂ ਅਸੀਂ ਇੱਕ ਇੱਕ ਦੀ ਜਿਹੜਾ ਉਹ ਗਿਣਤੀ ਨਹੀਂ ਕਰਦੇ, ਅਸੀਂ ਅਨੁਮਾਨ ਲਗਾ ਸਕਦੇ ਹਾਂ। ਅਗਲਾ ਹੈ ਕਿ ਜਿਹੜਾ ਬਹੁਵਚਨ ਦੇ ਰੂਪ ਵਿੱਚ ਵਿਧੀਬੱਧ ਜਿਹੜਾ ਢੰਗ ਨਾਲ ਇਕੱਠੇ ਕੀਤੇ ਜਾਂਦੇ ਆ ਅੰਕੜੇ, ਉਹਨਾਂ ਨੂੰ ਇੱਕ ਲੜੀਵਾਰ ਇਕੱਠਾ ਕੀਤਾ ਜਾਂਦਾ, ਪਹਿਲਾਂ ਸੋਚ ਸਮਝ ਕੇ ਉਹਨਾਂ ਨੂੰ ਲੜੀਵਾਰ ਇਕੱਠਾ ਕੀਤਾ ਜਾਂਦਾ। ਇਹ ਨਹੀਂ ਹੈ ਕਿ ਅਸੀਂ ਕਿਤੇ ਕੋਈ ਚੀਜ਼ ਉਹਦੇ ਬਾਰੇ ਪਤਾ ਕਰ ਲਈਏ, ਕਿਤੇ ਕੋਈ ਕਰ ਲਈਏ ਤਾਂ ਉਹਨਾਂ ਦੇ ਵਿੱਚ ਕੋਈ ਜਿਹੜੀ ਕੰਟੀਨਿਊਟੀ ਨਾ ਰਹੇ, ਤਾਂ ਅਸੀਂ ਉਹ ਅੰਕੜੇ ਨੂੰ ਅਸੀਂ ਬਹੁਵਚਨ ਸਮੰਕ ਨਹੀਂ ਕਹਾਂਗੇ।
ਇੱਕ ਵਚਨ ਦੇ ਰੂਪ ਵਿੱਚ ਦੂਸਰੀ ਜਿਹੜਾ ਪਰਿਭਾਸ਼ਾ ਅਸੀਂ ਪੜ੍ਹੀ ਸੀ ਕਿ ਬਹੁਵਚਨ ਦੇ ਵਿੱਚ ਜਿਹੜੀ ਸੰਖਿਆ ਕੀ ਉਹ ਕੀ ਹੈ ਇੱਕ ਵਚਨ ਸੋਰੀ ਇੱਕ ਵਚਨ ਦੇ ਸੰਖਿਆ ਕੀ ਦਾ ਅਰਥ ਸੰਖਿਆ ਕੀ ਵਿਧੀਆਂ ਤੋਂ ਹੈ ਕਿ ਜੋ ਵੀ ਸਿੱਟੇ ਕੱਢੇ ਜਾਂਦੇ ਹਨ ਜੋ ਵੀ ਉਹ ਸਾਰੀਆਂ ਵਿਧੀਆਂ ਜਿਹੜੀਆਂ ਉਹ ਇੱਕ ਵਚਨ ਦੇ ਵਿੱਚ ਆਉਂਦੀਆਂ ਜੋ ਸੰਖਿਆਤਮਕ ਅੰਕੜਿਆਂ ਦੇ ਸੰਕਲਨ ਕਰਨ ਉਹਨਾਂ ਨੂੰ ਇਕੱਠਾ ਕਰਨ ਵਰਗੀਕਰਨ ਪੇਸ਼ੀਕਰਨ ਵਿਸ਼ਲੇਸ਼ਣ ਅਤੇ ਨਿਰਵਚਨ ਦਾ ਅਧਿਐਨ ਕਰਦੀ ਹੈ ਇੱਕ ਵਚਨ ਦੇ ਵਿੱਚ ਅਸੀਂ ਅੰਕੜਿਆਂ ਨੂੰ ਇਕੱਠਾ ਕਿਸ ਤਰ੍ਹਾਂ ਕਰਦੇ ਹਾਂ ਵਰਗੀਕਰਨ ਕਿਵੇਂ ਕਰਦੇ ਹਾਂ ਉਹਨਾਂ ਦਾ ਪੇਸ਼ੀਕਰਨ ਕਿਵੇਂ ਕਰਦੇ ਹਾਂ ਉਹਨਾਂ ਦਾ ਵਿਸ਼ਲੇਸ਼ਣ ਕਿਵੇਂ ਕੀਤਾ ਜਾਂਦਾ ਉਹਨਾਂ ਦਾ ਨਿਰਵਚਨ ਸਿੱਟਾ ਜੋ ਕੱਢਿਆ ਜਾਂਦਾ ਇਸ ਦੇ ਬਾਰੇ ਅਸੀਂ ਅਧਿਐਨ ਕਰਦੇ ਹਾਂ ਉਸ ਨੂੰ ਅਸੀਂ ਇੱਕ ਵਚਨ ਸੰਖਿਆ ਕੀ ਕਹਿੰਦੇ ਹਾਂ ਇੱਕ ਵਚਨ ਦੇ ਰੂਪ ਵਿੱਚ ਸੰਖਿਆ ਕੀ ਦੀ ਪਰਿਭਾਸ਼ਾ ਕਾਕਸਟਨ ਅਤੇ ਕਾਉਡੇਨ ਨੇ ਇਸ ਦੀ ਪਰਿਭਾਸ਼ਾ ਦਿੱਤੀ ਹੈ ਕਿ ਸੰਖਿਆਕੀ ਨੂੰ ਸੰਖਿਆਤਮਕ ਅੰਕੜਿਆਂ ਦਾ ਸੰਗ੍ਰਹਿ ਕਰਨ ਪ੍ਰਦਰਸ਼ਨ ਵਿਸ਼ਲੇਸ਼ਣ ਅਤੇ ਸਪਸ਼ਟੀਕਰਨ ਨਾਲ ਸੰਬੰਧਿਤ ਵਿਗਿਆਨ ਕਿਹਾ ਜਾ ਸਕਦਾ ਹੈ ਇਸ ਦੀ ਇੱਕ ਪਰਿਭਾਸ਼ਾ ਹੋਰ ਹੈ ਜਿਹੜੀ ਸੈਲਗਮੈਨ ਨੇ ਦਿੱਤੀ ਹੈ ਸੰਖਿਆਕੀ ਉਹ ਵਿਗਿਆਨ ਹੈ ਜੋ ਕਿਸੇ ਵਿਸ਼ੇ 'ਤੇ ਪ੍ਰਕਾਸ਼ ਪਾਉਣ ਦੇ ਉਦੇਸ਼ ਨਾਲ ਸੰਗ੍ਰਹਿ ਕੀਤੇ ਗਏ ਅੰਕੜਿਆਂ ਦੇ ਸੰਗ੍ਰਹਿਣ ਵਰਗੀਕਰਨ ਪ੍ਰਦਰਸ਼ਨ ਤੁਲਨਾ ਅਤੇ ਵਿਆਖਿਆ ਕਰਨ ਦੀਆਂ ਵਿਧੀਆਂ ਦਾ ਵਿਵੇਚਨ ਕਰਦਾ ਹੈ ਇਸ ਦੀਆਂ ਕਿਹੜੀਆਂ ਕਿਹੜੀਆਂ ਅਵਸਥਾਵਾਂ ਹਨ ਸੰਖਿਆਕੀ ਅਧਿਐਨ ਦੀਆਂ ਅਵਸਥਾਵਾਂ ਜੋ ਇੱਕ ਵਚਨ ਦੇ ਰੂਪ ਵਿੱਚ ਪਹਿਲਾਂ ਸਭ ਤੋਂ ਪਹਿਲੀ ਜਿਹੜੀ ਅਵਸਥਾ ਹੈ ਉਹ ਹੈ ਅੰਕੜਿਆਂ ਨੂੰ ਇਕੱਠਾ ਕਰਨਾ ਦੂਸਰੀ ਹੈ ਉਹਨਾਂ ਨੂੰ ਵਿਵਸਥੀਕਰਨ ਕਰਨਾ ਤੀਸਰੀ ਹੈ ਪੇਸ਼ੀਕਰਨ ਕਰਨਾ ਚੌਥੀ ਅਵਸਥਾ ਹੈ ਅੰਕੜਿਆਂ ਦਾ ਵਿਸ਼ਲੇਸ਼ਣ ਕਰਨਾ ਅਤੇ ਪੰਜਵੀਂ ਹੈ ਨਿਰਵਚਨ ਉਹਨਾਂ 'ਤੇ ਕੋਈ ਸਿੱਟਾ ਕੱਢਣਾ ਇਸ 'ਤੇ ਕਿਹੜੇ ਕਿਹੜੇ ਉਪਕਰਨ ਆ ਜਿਹੜੀਆਂ ਅਸੀਂ ਵਿਧੀਆਂ ਦੀ ਗੱਲ ਕੀਤੀ ਆ ਉਹਨਾਂ ਵਿਧੀਆਂ ਦੇ ਅੱਗੇ ਉਪਕਰਨ ਜਿਹੜੇ ਆ ਕਿਹੜੇ ਕਿਹੜੇ ਹੋ ਸਕਦੇ ਆ ਪਹਿਲੀ ਸਟੇਜ ਜਿਹੜੀ ਹੈ ਸਾਡੀ ਅੰਕੜਿਆਂ ਨੂੰ ਦਾ ਸੰਗ੍ਰਹਿ ਕਰਨਾ ਹੈ ਕੁਲੈਕਸ਼ਨ ਆਫ ਡਾਟਾ ਤਾਂ ਇਹਦੇ 'ਚ ਅੰਕੜੇ ਜਿਹੜੇ ਆ ਉਹ ਕਿਸ ਤਰ੍ਹਾਂ ਇਕੱਠੇ ਕੀਤੇ ਜਾ ਸਕਦੇ ਆ ਸੰਗਣਨਾ ਦੇ ਨਾਲ ਜਾਂ ਨਮੂਨਾ ਵਿਧੀ ਦੇ ਨਾਲ ਜਦੋਂ ਸੈਂਸਸ ਕੀਤੀ ਜਾਂਦੀ ਹੈ ਘਰ ਘਰ ਜਾ ਕੇ ਇੱਕ ਅੰਕੜੇ ਇਕੱਠੇ ਕੀਤੇ ਜਾਂਦੇ ਆ ਤਾਂ ਇਹ ਸੰਗਣਨਾ ਵਿਧੀ ਹੋ ਗਈ ਟੂਲ ਹੋ ਗਿਆ ਇਸਦਾ ਅਤੇ ਦੂਸਰਾ ਹੈ ਜਿਹੜਾ ਨਮੂਨਾ ਕਿ ਜਦੋਂ ਜਨ ਪਾਪੂਲੇਸ਼ਨ ਹੈ ਜਿਹੜੀ ਜਿੱਥੋਂ ਅਸੀਂ ਅੰਕੜੇ ਇਕੱਠੇ ਕਰਨੇ ਆ ਜੇ ਉਸਦਾ ਆਕਾਰ ਬਹੁਤ ਵੱਡਾ ਹੋਵੇ ਤਾਂ ਅਸੀਂ ਉਹਨਾਂ ਦੇ ਵਿੱਚੋਂ ਕੁਝ ਨੂੰ ਲੈ ਕੇ ਅਸੀਂ ਨਮੂਨਾ ਲੈ ਸਕਦੇ ਹਾਂ ਜਿਸ ਤਰ੍ਹਾਂ ਕਿਚਨ ਦੇ ਵਿੱਚ ਔਰਤਾਂ ਜਦੋਂ ਚਾਵਲ ਪਕਾਉਂਦੀਆਂ ਤਾਂ ਜਦੋਂ ਚਾਵਲ ਇਹ ਵੇਖਣੇ ਹੁੰਦੇ ਆ ਕਿ ਸਾਰੇ ਚਾਵਲ ਪੱਕ ਗਏ ਕਿ ਨਹੀਂ ਅਤੇ ਉਹਦੇ ਵਿੱਚੋਂ ਦੋ ਚਾਰ ਚਾਵਲ ਉਹਨਾਂ ਨੂੰ ਜਿਹੜਾ ਚੈੱਕ ਕਰਕੇ ਦੇਖ ਲਿਆ ਜਾਂਦਾ ਕਿ ਚਾਵਲ ਬਣ ਗਏ ਆ ਜਾਂ ਨਹੀਂ ਬਣ ਗਏ ਤਾਂ ਇਸ ਨੂੰ ਵੀ ਅਸੀਂ ਇੱਕ ਨਮੂਨਾ ਵਿਧੀ ਕਵਾਂਗੇ ਦੂਸਰਾ ਜਿਹੜੀ ਸਟੇਜ ਹੈਗੀ ਆ ਉਸ ਦੇ ਉੱਤੇ ਹੈ ਅੰਕੜਿਆਂ ਦਾ ਵਿਵਸਥੀਕਰਨ ਔਰਗਨਾਈਜੇਸ਼ਨ ਆਫ ਡਾਟਾ ਇਹਦੇ ਵਿੱਚ ਇਹਦੇ ਦੋ ਟੂਲ ਹਨ ਇਹ ਹੈ ਕਿ ਅੰਕੜਿਆਂ ਦੀ ਤਰਤੀਬ ਦੇ ਵਿੱਚ ਅੰਕੜਿਆਂ ਨੂੰ ਲਿਖਣਾ ਜਾਂ ਮਿਲਾਨ ਰੇਖਾਵਾਂ ਦੇ ਵਿੱਚ ਜੇ ਇੱਕ ਹੈ ਤਾਂ ਇੱਕ ਡੰਡੀ ਜੇ ਦੋ ਹੈ ਤਾਂ ਦੋ ਡੰਡੀਆਂ ਤਿੰਨ ਹੈ ਤਾਂ ਤਿੰਨ ਚਾਰ ਪੰਜ ਤੋਂ ਬਾਅਦ ਚਾਰ ਦੇ ਉੱਤੇ ਤਿਰਛੀ ਲਾਈਨ ਲਾਉਣੀ ਤਾਂ ਇਸ ਤਰ੍ਹਾਂ ਤੁਸੀਂ ਦਸਵੀਂ ਜਮਾਤ ਵਿੱਚ ਵੀ ਇਹਦੇ ਬਾਰੇ ਪੜ੍ਹਿਆ ਹੋਵੇਗਾ ਤਾਂ ਜਿਹੜੇ ਮਿਲਾਨ ਰੇਖਾਵਾਂ ਦੇ ਨਾਲ ਇਹਨਾਂ ਦੀ ਵਿਵਸਥੀਕਰਨ ਕਰਨਾ ਜਿਹੜੇ ਅੰਕੜੇ ਅਸੀਂ ਪਹਿਲੀ ਸਟੇਜ 'ਤੇ ਇਕੱਤਰ ਕੀਤੇ ਆ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਉਹਨਾਂ ਦਾ ਔਰਗਨਾਈਜ਼ ਕਰਨਾ ਉਹਨਾਂ ਨੂੰ ਤੀਸਰੀ ਸਟੇਜ ਆਉਂਦੀ ਆ ਅੰਕੜਿਆਂ ਦਾ ਪੇਸ਼ੀਕਰਨ ਪ੍ਰੈਜੈਂਟੇਸ਼ਨ ਇਹਨੂੰ ਅਸੀਂ ਵੱਖ ਵੱਖ ਤਰੀਕਿਆਂ ਨਾਲ ਅੰਕੜਿਆਂ ਨੂੰ ਅਸੀਂ ਪੇਸ਼ ਕਰ ਸਕਦੇ ਹਾਂ ਚਾਹੇ ਉਹ ਤਾਲਕਾ ਦੇ ਰੂਪ ਵਿੱਚ ਹੋਵੇ ਗ੍ਰਾਫ ਦੇ ਰੂਪ ਵਿੱਚ ਹੋਵੇ ਡਾਇਗ੍ਰਾਮ ਦੇ ਰੂਪ ਦੇ ਵਿੱਚ ਹੋਵੇ ਚੌਥੀ ਸਟੇਜ ਜਿਹੜੀ ਆ ਉਹ ਹੈ ਅੰਕੜਿਆਂ ਦਾ ਵਿਸ਼ਲੇਸ਼ਣ ਕਿ ਜਿਹੜੇ ਅਸੀਂ ਅੰਕੜੇ ਇਕੱਠੇ ਕੀਤੇ ਉਹਨਾਂ ਨੂੰ ਪੇਸ਼ ਵੀ ਕਰ ਲਿਆ ਉਸ ਤੋਂ ਬਾਅਦ ਉਹਨਾਂ ਦਾ ਵਿਸ਼ਲੇਸ਼ਣ ਕਰਨਾ ਅਸੀਂ ਔਸਤ ਜਾਂ ਪਰਸੈਂਟੇਜ ਪਤਾ ਕਰਕੇ ਜਾਂ ਕੋਰਲੇਸ਼ਨ ਪਤਾ ਕਰਕੇ ਅਸੀਂ ਪਤਾ ਕਰ ਸਕਦੇ ਹਾਂ ਤਾਂ ਜਿਵੇਂ ਪਹਿਲੇ ਇਸ ਜਿਹੜਾ ਤਾਲਿਕਾ ਹੈ ਉਹਦੇ ਵਿੱਚ ਔਸਤ ਉਤਪਾਦਨ ਪਤਾ ਕੀਤਾ ਗਿਆ ਹੈ ਕੁੱਲ ਉਤਪਾਦਨ ਨੂੰ ਮਜ਼ਦੂਰਾਂ ਦੀ ਗਿਣਤੀ ਦੇ ਨਾਲ ਡਿਵਾਈਡ ਕੀਤਾ ਗਿਆ ਤਾਂ ਅਸੀਂ ਔਸਤ ਪਤਾ ਕਰ ਸਕਦੇ ਹਾਂ ਜੇ ਕੁੱਲ 50 ਹੈ ਤਾਂ ਦੋ ਮਜ਼ਦੂਰਾਂ ਨੇ ਤਾਂ 25 ਉਹਨਾਂ ਦਾ ਔਸਤ ਉਤਪਾਦਨ ਆ ਗਿਆ ਇਸ ਤਰ੍ਹਾਂ ਅਸੀਂ ਪਰਸੈਂਟੇਜ ਪਤਾ ਕਰ ਸਕਦੇ ਹਾਂ ਅਤੇ ਅਗਲੇ ਹੈ ਕਿ ਅਸੀਂ ਕੋਰਲੇਸ਼ਨ ਵੀ ਪਤਾ ਕਰ ਸਕਦੇ ਹਾਂ ਕਿ ਦੋ ਚੀਜ਼ਾਂ ਦਾ ਆਪਸ ਦੇ ਵਿੱਚ ਕੀ ਕੋਰਲੇਸ਼ਨ ਹੈ ਇਹ ਆਉਣ ਵਾਲੇ ਅਗਲੇ ਚੈਪਟਰਾਂ ਦੇ ਵਿੱਚ ਬੱਚੋ ਤੁਸੀਂ ਇਹਦੇ ਬਾਰੇ ਜਾਣਕਾਰੀ ਹਾਸਲ ਕਰੋਗੇ ਇਹਨਾਂ ਬਾਰੇ ਡਿਟੇਲ ਦੇ ਵਿੱਚ ਹੋਵੇਗੀ ਕੋਰਲੇਸ਼ਨ ਵੀ ਤੁਹਾਡੇ ਸਿਲੇਬਸ ਦੇ ਵਿੱਚ ਹੋਵੇਗਾ
ਪੰਜਵੇਂ ਸਟੇਜ ਹੈ ਅੰਕੜਿਆਂ ਦਾ ਨਿਰਵਚਨ, ਉਹਨਾਂ ਨੂੰ ਇੰਟਰਪ੍ਰੇਟ ਕਰਨਾ ਕਿ ਜਿਹੜੇ ਅੰਕੜਿਆਂ ਦੇ ਅਸੀਂ ਜਿਹੜਾ ਇੱਥੇ ਕੀਤੇ ਆ ਉਹਨਾਂ ਦਾ ਵਰਗੀਕਰਨ ਕੀਤਾ, ਵਿਸ਼ਲੇਸ਼ਣ ਕੀਤਾ, ਅਸੀਂ ਉਹਨਾਂ ਤੋਂ ਕੀ ਸਿੱਟੇ ਜਿਹੜੇ ਆ ਉਹ ਕਰ ਸਕਦੇ ਹਾਂ, ਕੀ ਔਸਤ ਦੇ ਬਾਰੇ ਜਾਂ ਪ੍ਰਤੀਸ਼ਤ ਬਾਰੇ ਜਾਂ ਹੋਰ ਕਿਸ ਤਰ੍ਹਾਂ ਦੇ ਅਸੀਂ ਸਿੱਟੇ ਜਿਹੜੇ ਕਰ ਸਕਦੇ ਹਾਂ। ਜਿਸ ਤਰ੍ਹਾਂ ਡਾਇਗ੍ਰਾਮ ਇਹਦੇ 'ਚ ਦੇਖਦੇ ਤੁਸੀਂ ਤਾਂ ਇਹ ਇੱਕ ਲਾਈਨ ਜਿਹੜੀ ਡੋਟਡ ਲਾਈਨ ਹੈ ਵਿਚਕਾਰਲੀ, ਇਹ ਔਸਤ ਹੈ। ਤਾਂ ਇੰਨੇ ਜਿਹੜੇ ਸਾਡੇ ਅੰਕੜੇ ਆ ਉਹ ਔਸਤ ਤੋਂ ਵੱਧ ਆ ਪਲੱਸ ਆ, ਦੂਸਰੇ ਅੰਕੜੇ ਜਿਹੜੇ ਔਸਤ ਤੋਂ ਘੱਟ ਆ, ਅਸੀਂ ਇਹਦੇ 'ਤੇ ਸਿੱਟਾ ਜਿਹੜਾ ਉਹ ਕਰ ਸਕਦੇ ਹਾਂ। ਅਤੇ ਦੂਸਰੇ ਪਾਸੇ ਆ ਮੋਟਰਸਾਈਕਲ ਐਕਸੀਡੈਂਟ ਸਟੈਟਿਸਟਿਕ, ਇਹਦੇ ਵਿੱਚ ਵੱਖ ਵੱਖ ਰਾਜਾਂ ਦੀ ਜਿਹੜੇ ਅੰਕ ਆਪਣੇ ਮੋਟਰਸਾਈਕਲਾਂ ਦੇ ਜੋ ਐਕਸੀਡੈਂਟ ਹੁੰਦੇ ਆ ਉਹਨਾਂ ਦੇ ਅੰਕੜੇ ਦਰਸਾਏ ਜਾ ਸਕਦੇ ਆ, ਤਾਂ ਕਿਸੇ ਰਾਜ ਵਿੱਚ ਕਿੰਨੇ ਹੋ ਰਹੇ ਆ, ਕਿਸੇ 'ਚ ਕਿੰਨੇ ਹੋ ਰਹੇ ਆ, ਤਾਂ ਇਹਨਾਂ ਨੂੰ ਅਸੀਂ ਇੰਟਰਪ੍ਰੇਟ ਕਰਦੇ ਹਾਂ। ਪੰਜਵੀਂ ਸਟੇਜ ਦੇ ਉੱਤੇ ਅਸੀਂ ਨਿਰਵਚਨ ਕਰਦੇ ਹਾਂ, ਸਿੱਟਾ ਕੱਢਦੇ ਹਾਂ। ਸੰਖਿਆਕੀ ਦੀ ਪ੍ਰਕਿਰਤੀ, ਸੰਖਿਆਕੀ ਕੀ ਹੈ, ਕੀ ਇਹ ਵਿਗਿਆਨ ਹੈ ਜਾਂ ਕਲਾ ਹੈ? ਅਸਲ ਵਿੱਚ ਸੰਖਿਆਕੀ ਵਿਗਿਆਨ ਵੀ ਹੈ ਅਤੇ ਕਲਾ ਵੀ ਹੈ, ਦੋਨੋਂ ਹੀ ਹੈ। ਕਲਾ ਹੈ ਕਿ ਵਾਸਤਵਿਕ ਜੀਵਨ ਦੀਆਂ ਸਮੱਸਿਆਵਾਂ ਸੁਲਝਾਉਣ ਲਈ ਅੰਕੜਿਆਂ ਦਾ ਪ੍ਰਯੋਗ ਕੀਤਾ ਜਾਂਦਾ, ਕਿ ਜਿੰਨੇ ਵੀ ਖੋਜਕਰਤਾ ਹੁੰਦੇ ਆ ਉਹ ਆਪਣੇ ਅੰਕੜੇ ਇਕੱਠੇ ਕਰਨ ਤੋਂ ਬਾਅਦ, ਜਿਵੇਂ ਜਿਸ ਤਰ੍ਹਾਂ ਕੋਈ ਬੇਰੁਜ਼ਗਾਰੀ ਦੇ ਬਾਰੇ ਅੰਕੜੇ ਇਕੱਠੇ ਕੀਤੇ ਜਾਂਦੇ ਆ, ਤਾਂ ਉਹ ਸਾਰੇ ਅੰਕੜੇ ਜਿਹੜੇ ਆ ਉਹ ਬੇਰੁਜ਼ਗਾਰੀ ਬਾਰੇ ਜਿਹੜੀ ਆ ਉਹ ਸੂਚਨਾ ਉਹ ਸਾਨੂੰ ਜਿਹੜੇ ਆ ਉਹਨਾਂ ਖੋਜਕਰਤਾਵਾਂ ਨੂੰ ਦਿੰਦੇ ਆ। ਅਤੇ ਪਰ ਕੁਝ ਵਿਦਵਾਨ ਇਹਨਾਂ ਨੂੰ ਵਿਗਿਆਨ ਨਹੀਂ ਮੰਨਦੇ, ਸੰਖਿਆਕੀ ਨੂੰ ਵਿਗਿਆਨ ਨਹੀਂ ਮੰਨਿਆ ਜਾਂਦਾ ਕੁਝ ਵਿਦਵਾਨਾਂ ਵੱਲੋਂ, ਕਿ ਇਹ ਸੰਖਿਆਕੀ ਵਿਧੀਆਂ ਦਾ ਅਧਿਐਨ ਹੈ ਅਤੇ ਵਿਧੀਆਂ ਦਾ ਸਾਰੇ ਵਿਗਿਆਨਾਂ ਦੇ ਵਿੱਚ ਹੀ ਪ੍ਰਯੋਗ ਕੀਤਾ ਜਾਂਦਾ। ਅਸਲ ਵਿੱਚ ਜਿਹੜੀਆਂ ਵਿਧੀਆਂ, ਇਹ ਕੋਈ ਵੀ ਵਿਗਿਆਨ, ਕੋਈ ਵੀ ਸਾਇੰਸ ਹੈ ਉਹ ਇਹਨਾਂ ਵਿਧੀਆਂ ਤੋਂ ਬਿਨਾਂ ਅਧੂਰਾ ਹੈ, ਚਾਹੇ ਉਹ ਮੈਡੀਕਲ ਸਾਇੰਸ ਹੋਵੇ, ਚਾਹੇ ਉਹ ਫਿਜ਼ਿਕਸ ਹੋਵੇ, ਕੈਮਿਸਟਰੀ ਹੋਵੇ, ਚਾਹੇ ਉਹ ਟੀਚਿੰਗ ਦਾ ਵੀ ਹੋਵੇ। ਜਿਹੜੇ ਅਧਿਆਪਕ ਸਾਹਿਬਾਨ ਬੀਐਡ ਕਰਦੇ ਆ, ਜੇਬੀਟੀ ਕਰਦੇ ਆ, ਐਮਐਡ ਕਰਦੇ ਆ, ਉਹਨਾਂ ਨੂੰ ਵੀ ਇਹ ਵਿਧੀਆਂ ਜਿਹੜੀਆਂ ਉਹ ਸਿੱਖਣੀਆਂ ਪੈਂਦੀਆਂ, ਉਹਨਾਂ ਦਾ ਹੱਲ ਜਿਹੜਾ ਉਹ ਉਹਨਾਂ ਨੂੰ ਕਰਨਾ ਪੈਂਦਾ। ਤਾਂ ਹਰੇਕ ਵਿਗਿਆਨ ਦੇ ਵਿੱਚ ਇਸ ਦੀ ਜਿਹੜੀ ਵਰਤੋਂ ਆ ਉਹ ਕੀਤੀ ਜਾਂਦੀ ਆ। ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹਦਾ ਵਿਸ਼ਾ ਸਮੱਗਰੀ ਕੀ ਹੈ, ਸਬਜੈਕਟ ਮੈਟਰ ਕੀ ਹੈ। ਇਸ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ, ਸੰਖਿਆਕੀ ਦੀ ਵਿਸ਼ਾ ਸਮੱਗਰੀ ਨੂੰ, ਇੱਕ ਹੈ ਵਿਵਰਣਬੱਧ ਅਤੇ ਦੂਸਰਾ ਹੈ ਸਿੱਟਾਬੱਧ। ਪਹਿਲੀ ਜਿਹੜੀ ਇਸਦੀ ਹੈ ਵਿਵਰਣਬੱਧ ਸੰਖਿਆਕੀ ਦੇ ਵਿੱਚ, ਕਿ ਉਹ ਵਿਧੀਆਂ ਜੋ ਅੰਕੜਿਆਂ ਨੂੰ ਇਕੱਠਾ ਕਰਨ, ਤਾਲਿਕਾਵਾਂ, ਰੇਖਾ ਚਿੱਤਰਾਂ ਆਦਿ ਰਾਹੀਂ ਪੇਸ਼ ਕਰਨ, ਵਿਸ਼ੇਸ਼ਤਾਵਾਂ ਦੇ ਵਿਵਰਣ ਪੇਸ਼ ਕਰਨ ਲਈ ਪ੍ਰਯੋਗ ਕੀਤੀਆਂ ਜਾਂਦੀਆਂ ਹਨ, ਜਿਹੜੀਆਂ ਅਸੀਂ ਹੁਣੇ ਪਹਿਲਾਂ ਅਸੀਂ ਕਰਕੇ ਪਹਿਲੀਆਂ ਸਟੇਜਸ ਜਿਹੜੀਆਂ ਅਸੀਂ ਕੀਤੀਆਂ, ਪਹਿਲੀਆਂ ਚਾਰ ਸਟੇਜਸ ਜਿਹੜੀਆਂ ਅਵਸਥਾਵਾਂ ਉਹ ਇਹਦੇ ਵਿੱਚ ਆ ਜਾਂਦੀਆਂ। ਔਸਤ, ਮਾਧਿਕਾ, ਵਿਚਲਨ ਦੇ ਮਾਪ, ਇਹ ਇਹਦੇ ਵਿੱਚ ਇਸਦੀ ਵਿਵਰਣ ਦੇ ਵਿੱਚ ਡਿਸਕ੍ਰਿਪਟਿਵ ਦੇ ਵਿੱਚ ਆਉਂਦੇ ਆ। ਜਿਸ ਤਰ੍ਹਾਂ 11ਵੀਂ ਜਮਾਤ ਦੇ 100 ਵਿਦਿਆਰਥੀਆਂ ਦੇ ਔਸਤ ਅੰਕਾਂ ਦਾ ਪਤਾ ਕਰਨਾ, ਇਹ ਇੱਕ ਵਿਵਰਣਬੱਧ ਸੰਖਿਆਕੀ ਹੈ। ਅਤੇ ਦੂਸਰੀ ਇਸਦਾ ਜਿਹੜਾ ਵਿਸ਼ਾ ਵਸਤੂ ਆਉਂਦਾ ਉਹ ਹੈ ਸਿੱਟਾਬੱਧ ਸੰਖਿਆਕੀ। ਇਸ ਤੋਂ ਅਸੀਂ ਸਿੱਟੇ ਕੱਢ ਸਕਦੇ ਹਾਂ ਕਿ ਵਿਧੀਆਂ, ਉਹ ਵਿਧੀਆਂ ਜਿਨ੍ਹਾਂ ਰਾਹੀਂ ਕਿਸੇ ਸੈਂਪਲ ਦੇ ਆਧਾਰ 'ਤੇ ਸਮੱਗਰ ਪਾਪੂਲੇਸ਼ਨ ਦੇ ਸੰਬੰਧ ਵਿੱਚ ਸਿੱਟੇ ਕੱਢੇ ਜਾਂਦੇ ਹਨ। ਜੇਕਰ ਇੱਕ ਅਧਿਆਪਕ ਸੈਂਪਲ ਅੰਕਾਂ ਜਿਹੜੇ ਸੈਂਪਲ ਮਾਰਕਸ ਦੇ ਆਧਾਰ 'ਤੇ ਸਾਰੇ ਵਿਦਿਆਰਥੀਆਂ ਦੇ ਅੰਕ ਲਗਾਉਣ ਦਾ ਫੈਸਲਾ ਕਰਦਾ ਹੈ ਤਾਂ ਉਹ ਸਿੱਟੇਬੱਧ ਸੰਖਿਆਕੀ ਦਾ ਪ੍ਰਯੋਗ ਕਰਦਾ ਹੈ। ਹੁਣ ਇਹਦੇ ਵਿੱਚ ਇੱਕ ਸ਼ਬਦ ਆਇਆ ਪਾਪੂਲੇਸ਼ਨ, ਤਾਂ ਪਾਪੂਲੇਸ਼ਨ ਜਿਹੜਾ ਸ਼ਬਦ ਹੈਗਾ ਸੰਖਿਆਕੀ ਦੇ ਵਿੱਚ, ਸੰਖਿਆਕੀ ਅਧਿਐਨ ਦੀਆਂ ਸਾਰੀਆਂ ਮਦਾਂ ਜਾਂ ਇਕਾਈਆਂ ਦਾ ਸਮੂਹ, ਉਸ ਨੂੰ ਅਸੀਂ ਪਾਪੂਲੇਸ਼ਨ ਕਹਿੰਦੇ ਹਾਂ। ਜੇ 1000 ਵਿਦਿਆਰਥੀਆਂ ਦਾ ਅਧਿਐਨ ਕਰਨਾ ਹੈ ਤਾਂ ਇਹ ਜਨਸੰਖਿਆ ਹੈ, ਇਸ ਪਾਪੂਲੇਸ਼ਨ ਦਾ ਆਕਾਰ 1000 ਹੈ। ਸੰਖਿਆਕੀ ਦੀਆਂ ਕੁਝ ਸੀਮਾਵਾਂ ਵੀ ਹਨ ਜਿਨ੍ਹਾਂ ਕਰਕੇ ਇਹ ਸੰਖਿਆਕੀ ਕਈ ਵਾਰ ਇਸ ਨੂੰ ਸਹੀ ਜਿਹੜੇ ਨਤੀਜੇ ਆ ਨਹੀਂ ਮਿਲਦੇ। ਪਹਿਲਾਂ ਤਾਂ ਇਹ ਕਿ ਸੰਖਿਆ ਸਿਰਫ ਸੰਖਿਆਤਮਕ ਤੱਥਾਂ ਦਾ ਅਧਿਐਨ ਹੀ ਸੰਖਿਆਕੀ ਹੈ। ਸੰਖਿਆਵਾਂ, ਗੁਣਾਤਮਕ ਜਿਹੜੇ ਤੱਥ ਜੇ ਅਸੀਂ ਇਕੱਠੇ ਕਰ ਲਾਂਗੇ ਉਸ ਨੂੰ ਅਸੀਂ ਸੰਖਿਆਕੀ ਨਹੀਂ ਕਹਾਂਗੇ। ਦੂਸਰਾ ਹੈ ਕਿ ਇਹ ਸਿਰਫ ਸਮੂਹਾਂ ਦਾ ਅਧਿਐਨ ਕਰਦਾ, ਕਿਸੇ ਇੱਕ ਇਕਾਈ ਦਾ, ਜਿਵੇਂ ਪਹਿਲਾਂ ਕੀਤਾ ਸੀਗਾ ਕਿ ਇੱਕ ਵਿਦਿਆਰਥੀ ਦੇ ਕੋਲ ਦਾ ਜੇਬ ਖਰਚ ਜਿਹੜਾ 1500 ਰੁਪਏ ਆ, ਤਾਂ ਉਹ ਇੱਕ ਚੀਜ਼ ਹੈਗੀ ਆ। ਤਾਂ ਜੇ ਅਸੀਂ ਕਰੀਏ ਕਿ ਏ ਬੀ ਸੀ ਡੀ ਚਾਰ ਵਿਦਿਆਰਥੀ ਆ, ਉਹਨਾਂ ਦਾ ਵੱਖ ਵੱਖ ਜੇਬ ਖਰਚਾ, ਤਾਂ ਅਸੀਂ ਔਸਤ ਪਤਾ ਕਰੀਏ ਜਾਂ ਹੋਰ ਕੋਈ ਸਿੱਟਾ ਕੱਢੀਏ, ਤਾਂ ਇਸ ਤੋਂ ਮਤਲਬ ਕਿ ਸਮੂਹ ਦਾ ਅਧਿਐਨ ਕੀਤਾ ਜਾਂਦਾ, ਇਕੱਲੀ ਸੰਖਿਆ ਦਾ ਅਧਿਐਨ ਨਹੀਂ ਕੀਤਾ ਜਾਂਦਾ।
ਅੰਕੜਿਆਂ ਦੇ ਵਿੱਚ ਇੱਕ ਰੂਪਤਾ ਹੋਣੀ ਚਾਹੀਦੀ ਆ, ਇੱਕ ਸਾਰ ਹੋਣੇ ਚਾਹੀਦੇ ਆ ਜਦੋਂ ਜਿਹੜੇ ਅੰਕੜੇ ਅਸੀਂ ਜੇ ਇਕੱਠੇ ਕਰਨੇ ਆ, ਜੇ ਉਮਰ ਦੇ ਕਰਨੇ ਆ ਜਾਂ ਕੱਦ ਦੇ ਕਰ ਲਈਏ ਜਾਂ ਜੇਬ ਖਰਚ ਕਰ ਲਈਏ, ਜੇ ਅਸੀਂ ਵੱਖ ਵੱਖ ਕਰਾਂਗੇ ਤਾਂ ਇਹਨਾਂ ਦਾ ਕੋਈ ਅਸੀਂ ਸਿੱਟਾ ਨਹੀਂ ਕੱਢ ਸਕਦੇ। ਜੇ ਅਸੀਂ ਉਮਰ ਦੇ ਕਰਨੇ ਤਾਂ ਸਾਰਿਆਂ ਦੇ ਅਸੀਂ ਉਮਰ ਦਾ ਜਿਹੜੇ ਸਿੱਟੇ ਇੱਕ ਰੂਪਤਾ ਹੋਣੀ ਚਾਹੀਦੀ ਆ। ਇਹ ਨਹੀਂ ਵੀ ਇੱਕ ਵਿਦਿਆਰਥੀ ਦੀ ਉਮਰ ਪਤਾ ਕਰ ਲਈ, ਦੂਜੇ ਦਾ ਕੱਦ ਪਤਾ ਕਰ ਲਿਆ, ਤੀਜੇ ਦਾ ਜੇਬ ਖਰਚ ਪਤਾ ਕਰ ਲਿਆ, ਇਹਦੇ ਨਾਲ ਅਸੀਂ ਕੋਈ ਸਿੱਟਾ ਨਹੀਂ ਕੱਢ ਸਕਾਂਗੇ। ਸੰਖਿਆਕੀ ਦੀਆਂ ਅਗਲੀਆਂ ਜਿਹੜੀਆਂ ਸੀਮਾਵਾਂ ਹੈ ਉਹ ਹੈ ਕਿ ਪਰਿਣਾਮ ਸਿਰਫ ਔਸਤਨ ਸੱਚ ਹੁੰਦੇ ਆ। ਜਿਸ ਤਰ੍ਹਾਂ ਅਸੀਂ ਇਹ ਕਹੀਏ ਕਿ ਪ੍ਰਤੀ ਵਿਅਕਤੀ ਜਿਹੜੀ ਆਮਦਨ ਹੈ ਉਹ 12,000 ਰੁਪਏ ਮਹੀਨਾ ਹੈ, ਤਾਂ ਇਸਦਾ ਮਤਲਬ ਇਹ ਨਹੀਂ ਹੈ ਕਿ ਹਰੇਕ ਵਿਅਕਤੀ ਨੂੰ 12,000 ਰੁਪਏ ਪ੍ਰਾਪਤ ਹੁੰਦੇ ਆ ਮਹੀਨੇ ਦੇ ਵਿੱਚ। ਇਹ ਸਿਰਫ ਔਸਤ ਹੈ, ਕਿਸੇ ਦੀ 200 ਰੁਪਇਆ ਵੀ ਹੋ ਸਕਦੀ ਆ, ਕਿਸੇ ਦੀ 500 ਰੁਪਏ ਹੋ ਸਕਦੇ ਆ, ਕਿਸੇ ਦੀ ਇਸ ਤੋਂ ਵੱਧ ਵੀ ਹੋ ਸਕਦੇ ਆ, ਤਾਂ ਇਸ ਕਰਕੇ ਇਹ ਇੱਕ ਔਸਤਨ ਸੱਚ ਹੁੰਦੇ ਆ। ਬਿਨਾਂ ਸੰਦਰਭ ਸਿੱਟੇ ਗਲਤ ਕੱਢੇ ਜਾ ਸਕਦੇ ਆ, ਗਲਤ ਹੋ ਸਕਦੇ ਆ। ਜੇ ਅਸੀਂ ਜਿਹੜਾ ਵੀ ਅਧਿਐਨ ਕਰਨਾ ਉਸਦੇ ਸੰਦਰਭ ਦੇ ਵਿੱਚ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਅਸੀਂ ਕੱਪੜੇ ਦੇ ਵਪਾਰ ਅਤੇ ਕਾਗਜ਼ ਦੇ ਵਪਾਰ ਦੇ ਵਿੱਚ ਅਸੀਂ ਲਾਭ ਸਾਡੇ ਕੋਲ ਹੋਵੇ, ਤਾਂ ਜੇ ਕੱਪੜੇ ਦੇ ਵਿੱਚ ਹੋਵੇ ਪਹਿਲੇ ਸਾਲ 'ਚ 1,000, ਦੂਜੇ 'ਚ 2,000, ਤੀਜੇ 'ਚ 3,000, ਅਤੇ ਕਾਗਜ਼ ਦੇ ਵਪਾਰ ਦੇ ਵਿੱਚ ਲਾਭ ਹੋਵੇ ਪਹਿਲੇ ਸਾਲ 'ਚ 3,000, 2,000 ਅਤੇ 1,000। ਜੇ ਅਸੀਂ ਔਸਤ ਦਾ ਪਤਾ ਕਰਾਂਗੇ ਤਾਂ 2,000 ਹੀ ਆਵੇਗੀ, ਪਰ ਅਸਲ ਵਿੱਚ ਇੱਕ ਵਪਾਰ ਜਿਹੜਾ ਹੈਗਾ ਉਹ ਤਰੱਕੀ ਕਰ ਰਿਹਾ, ਦੂਸਰਾ ਗਿਰਾਵਟ ਵੱਲ ਜਾ ਰਿਹਾ, ਤਾਂ ਇਸ ਤਰ੍ਹਾਂ ਗਲਤ ਸਿੱਟੇ ਜਿਹੜੇ ਆ ਉਹ ਕੱਢੇ ਜਾ ਸਕਦੇ ਆ। ਇਸ ਦਾ ਸਿਰਫ ਮਾਹਿਰਾਂ ਰਾਹੀਂ ਹੀ ਪ੍ਰਯੋਗ ਕੀਤਾ ਜਾ ਸਕਦਾ, ਅਨਾੜੀ ਵਿਅਕਤੀ, ਅਣਜਾਣ ਵਿਅਕਤੀ ਇਸ ਦੀ ਵਰਤੋਂ ਸਹੀ ਢੰਗ ਨਾਲ ਨਹੀਂ ਕਰ ਸਕਦਾ। ਅਤੇ ਸੰਖਿਆਕੀ ਦਾ ਦੁਰ ਉਪਯੋਗ ਜਿਹੜਾ ਹੈ ਉਹ ਵੀ ਸੰਭਵ ਹੈ, ਦੁਰਪ੍ਰਯੋਗ ਵੀ ਕੀਤਾ ਜਾ ਸਕਦਾ ਹੈ। ਇਸ ਦਾ ਅਰਥ ਸ਼ਾਸਤਰ ਦੇ ਵਿੱਚ ਕੀ ਮਹੱਤਵ ਹੈ ਕਿ ਆਰਥਿਕ ਸਮੱਸਿਆਵਾਂ ਦੀ ਪ੍ਰਮਾਣਾਤਮਕ ਵਿਆਖਿਆ ਕਰਨ ਦੇ ਲਈ ਪ੍ਰਮਾਣ ਹੋਣੇ ਚਾਹੀਦੇ ਆ ਖੋਜਕਰਤਾਵਾਂ ਦੇ ਲਈ। ਉਹ ਸਾਨੂੰ ਕਿੱਥੋਂ ਮਿਲਦੇ ਆ? ਉਹ ਸਾਨੂੰ ਸੰਖਿਆਕੀ ਤੋਂ ਮਿਲਦੇ ਆ। ਜੇ ਅਸੀਂ ਬੇਰੁਜ਼ਗਾਰੀ ਦਾ ਦੇਖਣਾ ਹੋਵੇ ਕਿ ਪਿਛਲੇ 5 ਸਾਲਾਂ ਦੇ ਵਿੱਚ ਜਿਹੜਾ ਰੁਜ਼ਗਾਰ ਦੇ ਵਿੱਚ ਵਾਧਾ ਹੋਇਆ ਜਾਂ ਨਹੀਂ ਹੋਇਆ, ਤਾਂ ਸਾਡੇ ਕੋਲ 5 ਸਾਲਾਂ ਦੇ ਅੰਕੜੇ ਹੋਣੇ ਚਾਹੀਦੇ ਆ, ਪ੍ਰਮਾਣ ਹੋਣੇ ਚਾਹੀਦੇ ਆ। ਇਸ ਲਈ ਜਿਹੜੀ ਸੰਖਿਆਕੀ ਆ ਉਹ ਅਰਥ ਸ਼ਾਸਤਰ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਅੰਤਰ ਖੇਤਰੀ ਜਾਂ ਅੰਤਰ ਸਮਾਂ ਤੁਲਨਾ ਕਰਨ ਵਾਸਤੇ ਵੀ ਇਸ ਦੀ ਜਿਹੜੀ ਆ ਉਹ ਲੋੜ ਪੈਂਦੀ ਹੈ। ਅੰਤਰ ਖੇਤਰੀ ਜਿਵੇਂ ਵੱਖ ਵੱਖ ਖੇਤਰ ਹੈ, ਖੇਤੀ ਖੇਤਰ ਹੈ ਜਾਂ ਉਦਯੋਗ ਖੇਤਰ ਹੈ, ਤਾਂ ਇਹਦੇ ਵਿੱਚ ਜੇ ਅਸੀਂ ਤੁਲਨਾ ਕਰਨੀ ਹੋਵੇ ਤਾਂ ਸਾਡੇ ਕੋਲ ਅੰਕੜੇ ਹੋਣਗੇ ਕਿ ਕਿਹੜਾ ਖੇਤਰ ਜਿਹੜਾ ਉਹ ਤਰੱਕੀ ਕਰ ਰਿਹਾ, ਕਿਹੜਾ ਖੇਤਰ ਜਿਹੜਾ ਉਹ ਗਿਰਾਵਟ ਵੱਲ ਜਾ ਰਿਹਾ। ਅੰਤਰ ਸਮਾਂ ਤੁਲਨਾ ਕੀਤੀ ਜਾ ਸਕਦੀ ਆ ਕਿ ਜਿਵੇਂ ਪਾਪੂਲੇਸ਼ਨ ਦੇ ਵਾਧੇ ਦੀ ਗੱਲ ਹੈ, ਤਾਂ ਅਸੀਂ ਪਿਛਲੇ 10 ਸਾਲਾਂ ਦੀ ਪਾਪੂਲੇਸ਼ਨ ਲੈ ਕੇ ਅਸੀਂ ਉਸ ਟਾਈਮ ਦੀ ਤੁਲਨਾ ਕਰ ਸਕਦੇ ਹਾਂ ਕਿ 1951 'ਚ ਕਿੰਨੀ ਸੀ, 1931 'ਚ ਕਿੰਨੀ ਸੀ, 1991 'ਚ ਕਿੰਨੀ ਸੀ, ਤਾਂ ਇਹ ਜਿਹੜੀ ਪਾਪੂਲੇਸ਼ਨ ਇਹ ਮਤਲਬ ਕਿ ਕਿਸ ਦੇ ਆਧਾਰ 'ਤੇ ਕੀਤੀ ਜਾ ਸਕਦੀ ਹੈ ਜੇ ਸਾਡੇ ਕੋਲ ਸੰਖਿਆਕੀ ਹੋਵੇ, ਜੇ ਸਾਡੇ ਕੋਲ ਅੰਕੜੇ ਹੋਣ। ਤਾਂ ਅਗਲੀ ਅਸਤ ਮਹੱਤਵ ਆ ਕਿ ਕਾਰਨ ਪਰਿਣਾਮ ਦਾ ਸੰਬੰਧ ਪਤਾ ਕਰਨ ਵਾਸਤੇ, ਕਿ ਜੇ ਅਸੀਂ ਦੇਖੀਏ ਕਿ ਸਾਡੇ ਕੋਲ ਅੰਕੜੇ ਹੋਣਗੇ ਤਾਂ ਹੀ ਅਸੀਂ ਪਤਾ ਕਰਾਂਗੇ ਕਿ ਜਿਹੜਾ ਕੋਈ ਸਿੱਟਾ ਨਿਕਲਿਆ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਿ ਮਹਿੰਗਾਈ ਹੋ ਗਈ ਆ, ਤਾਂ ਜੇ ਮਹਿੰਗਾਈ ਹੋਈ ਆ ਤਾਂ ਸਾਡੇ ਕੋਲ ਕੋਈ ਪਰੂਫ ਹੋਣਾ ਚਾਹੀਦਾ, ਕੋਈ ਇਹਦਾ ਕੋਈ ਪ੍ਰਮਾਣ ਹੋਣਾ ਚਾਹੀਦਾ ਕਿ ਮਹਿੰਗਾਈ ਦਾ ਸੰਬੰਧ ਕਿਸ ਦੇ ਨਾਲ ਹੈ, ਕਿ ਕੀਮਤਾਂ ਜਿਹੜੀਆਂ ਉੱਚੀਆਂ ਹੋਈਆਂ ਇਹਦਾ ਇਸ ਦਾ ਮਤਲਬ ਇਹ ਆ ਕਿ ਉਤਪਾਦਨ ਦੇ ਵਿੱਚ ਕਮੀ ਹੋਈ ਆ, ਜਾਂ ਪਾਪੂਲੇਸ਼ਨ ਦੇ ਵਿੱਚ ਵਾਧਾ ਹੋਇਆ ਅਤੇ ਮੰਗ ਵਿੱਚ ਵਾਧਾ ਹੋ ਗਿਆ, ਤਾਂ ਇਹ ਸਾਰੇ ਜਿਹੜੇ ਆ ਉਹ ਸੰਖਿਆ ਕੀ ਸਾਡੇ ਕੋਲ ਜਿਹੜੇ ਅੰਕੜੇ ਹੋਣਗੇ ਤਾਂ ਅਸੀਂ ਕੋਈ ਸਿੱਟਾ ਕਰ ਸਕਾਂਗੇ। ਆਰਥਿਕ ਸਿਧਾਂਤਾਂ ਦਾ ਨਿਰਮਾਣ ਵੀ ਸੰਖਿਆਕੀ ਦੇ ਨਾਲ ਹੀ ਹੁੰਦਾ। ਜੇ ਅਸੀਂ ਗੱਲ ਕਰਦੇ ਹਾਂ ਕਿ ਮੰਗ ਅਤੇ ਕੀਮਤ ਦਾ ਉਲਟਾ ਸੰਬੰਧ ਹੈ, ਤਾਂ ਅਸੀਂ ਅੰਕੜਾਂ ਦੇ ਆਧਾਰ 'ਤੇ ਹੀ ਕਹਿ ਸਕਦੇ ਹਾਂ ਕਿ ਜਦੋਂ ਕੀਮਤ ਉੱਚੀ ਹੋ ਜਾਂਦੀ ਆ ਮੰਗ ਘੱਟ ਜਾਂਦੀ ਆ, ਅਤੇ ਜਦੋਂ ਕੀਮਤ ਘੱਟ ਹੁੰਦੀ ਆ ਅਤੇ ਮੰਗ ਵੱਧ ਜਾਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਮੰਗ ਦਾ ਸਿਧਾਂਤ ਹੈ ਉਸ ਦਾ ਨਿਰਮਾਣ ਵੀ ਸੰਖਿਆਕੀ ਦੇ ਆਧਾਰ 'ਤੇ ਹੀ ਕੀਤਾ ਜਾ ਸਕਿਆ। ਉਸ ਤੋਂ ਬਾਅਦ ਕਿ ਆਰਥਿਕ ਸਿਧਾਂਤਾਂ ਦਾ ਨਿਰਮਾਣ ਵੀ ਸੰਖਿਆਕੀ ਦੇ ਨਾਲ ਹੀ ਹੋ ਸਕਦਾ। ਆਰਥਿਕ ਭਵਿੱਖਬਾਣੀ ਵੀ ਅੰਕੜਿਆਂ ਦੇ ਆਧਾਰ 'ਤੇ ਕੀਤੀ ਜਾ ਸਕਦੀ ਹੈ। ਨੀਤੀਆਂ ਦਾ ਨਿਰਮਾਣ ਵੀ, ਸਰਕਾਰ ਨੀਤੀਆਂ ਬਣਾਉਂਦੀ ਆ ਤਾਂ ਉਹ ਵੀ ਅੰਕੜਿਆਂ ਦੇ ਆਧਾਰ 'ਤੇ ਹੀ ਨੀਤੀਆਂ ਦਾ ਨਿਰਮਾਣ ਕੀਤਾ ਜਾ ਸਕਦਾ। ਆਰਥਿਕ ਸੰਤੁਲਨ ਜਿਹੜਾ ਮਤਲਬ ਕਿ ਇੱਕ ਉਪਭੋਗੀ ਕਿਸ ਤਰ੍ਹਾਂ ਸੰਤੁਲਨ ਵਿੱਚ ਹੋਵੇਗਾ, ਇੱਕ ਉਤਪਾਦਕ ਕਿਵੇਂ ਸੰਤੁਲਨ ਵਿੱਚ ਹੋਵੇਗਾ, ਉਹ ਜਿਹੜੇ ਸਿਧਾਂਤ ਬਣੇ ਆ ਉਹਨਾਂ ਦੇ ਲਈ ਅੰਕੜੇ ਚਾਹੀਦੇ ਆ, ਅਤੇ ਉਹ ਅੰਕੜੇ ਸਾਨੂੰ ਸੰਖਿਆਕੀ ਤੋਂ ਹੀ ਪ੍ਰਾਪਤ ਹੋ ਸਕਦੇ ਆ। ਤਾਂ ਇਹ ਸੀ ਬੱਚੋ ਜਿਹੜਾ ਪੂਰਾ ਇਹ ਚੈਪਟਰ
ਇਹਦੇ ਬਾਰੇ ਤੁਸੀਂ ਉਮੀਦ ਹੈ ਕਿ ਬੜੇ ਧਿਆਨ ਦੇ ਨਾਲ ਸਾਰਾ ਕੁਝ ਸੁਣ ਲਿਆ ਹੋਏਗਾ ਤਾਂ ਹੁਣ ਤੁਹਾਡੇ ਕੋਲ ਜਿਹੜੇ ਕੁਝ ਮੈਂ ਕੁਐਸਚਨ ਇਹਦੇ ਨਾਲ ਸੰਬੰਧਿਤ ਪੁੱਛਾਂਗਾ ਅਤੇ ਤੁਸੀਂ ਮੇਰਾ ਉੱਤਰ ਆਉਣ ਤੋਂ ਪਹਿਲਾਂ ਤੁਸੀਂ ਅੰਦਾਜ਼ਾ ਲਗਾਉਣਾ ਕਿ ਤੁਹਾਡਾ ਇਸ ਕੁਐਸਚਨ ਦਾ ਜਿਹੜਾ ਸਹੀ ਉੱਤਰ ਕੀ ਹੋਵੇਗਾ ਤਾਂ ਜੇ ਤੁਸੀਂ ਇਹ ਚੈਪਟਰ ਨੂੰ ਧਿਆਨ ਨਾਲ ਸੁਣਿਆ ਹੋਇਆ ਤਾਂ ਹਰੇਕ ਕੁਐਸਚਨ ਦਾ ਜਵਾਬ ਤੁਸੀਂ ਸਹੀ ਤਰੀਕੇ ਨਾਲ ਦੇ ਸਕੋਗੇ ਪਹਿਲਾ ਕੁਐਸਚਨ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸੰਖਿਆਕੀ ਨਹੀਂ ਹੈ ਚਾਰ ਕਥਨ ਤੁਹਾਡੇ ਕੋਲ ਆਉਣਗੇ ਭਾਰਤ ਵਿੱਚ ਔਸਤ ਜਨਮ ਦਰ 35 ਪ੍ਰਤੀ ਹਜ਼ਾਰ ਹੈ ਜਦਕਿ ਅਮਰੀਕਾ ਵਿੱਚ 13 ਪ੍ਰਤੀ ਹਜ਼ਾਰ ਹੈ ਦੂਸਰਾ ਕਥਨ ਹੈ ਰਵਨੀਤ ਦੀ ਜੇਬ ਵਿੱਚ 1000 ਰੁਪਏ ਦਾ ਨੋਟ ਹੈ ਤੀਸਰਾ ਤਿਊੜ ਸਕੂਲ ਦੀ ਟੀਮ ਨੇ 3 ਮੈਚ ਜਿੱਤੇ ਹਨ ਅਤੇ 2 ਹਾਰੇ ਹਨ ਅਤੇ ਚੌਥਾ ਹੈ 11ਵੀਂ ਜਮਾਤ ਦੇ ਵਿਦਿਆਰਥੀਆਂ ਦਾ ਔਸਤ ਜੇਬ ਖਰਚ 500 ਰੁਪਏ ਪ੍ਰਤੀ ਮਹੀਨਾ ਹੈ ਤਾਂ ਤੁਸੀਂ ਇਹਨਾਂ ਨੂੰ ਧਿਆਨ ਦੇ ਨਾਲ ਦੇਖੋ ਕਿ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਤੱਤ ਹੈ ਇੱਕ ਕਥਨ ਹੈ ਜਿਹੜਾ ਜਿਸ ਨੂੰ ਅਸੀਂ ਸੰਖਿਆਕੀ ਨਹੀਂ ਕਹਿ ਸਕਦੇ ਤਾਂ ਉਹ ਹੈ ਰਵਨੀਤ ਦੀ ਜੇਬ ਵਿੱਚ 1000 ਰੁਪਏ ਦਾ ਨੋਟ ਕਿਉਂਕਿ ਇਸ ਦੀ ਨਾ ਕਿਸੇ ਨਾਲ ਤੁਲਨਾ ਕੀਤੀ ਗਈ ਨਾ ਇਹ ਸਮੂਹ ਹੈ ਨਾ ਇਹ ਔਸਤ ਹੈ ਸਿਰਫ ਇੱਕ ਸੰਖਿਆ ਜੋ ਹੈ ਉਸ ਨੂੰ ਅਸੀਂ ਸੰਖਿਆਕੀ ਨਹੀਂ ਕਹਿੰਦੇ ਦੂਸਰਾ ਕੁਐਸਚਨ ਸੰਖਿਆਕੀ ਦੇ ਸੰਬੰਧ ਵਿੱਚ ਕਿਹੜਾ ਸਹੀ ਹੈ ਪਹਿਲਾ ਤੱਥਾਂ ਦਾ ਸਮੂਹ ਸੰਖਿਆਵਾਂ ਵਿੱਚ ਦਰਸਾਉਣਾ ਤੀਸਰਾ ਬਹੁਤ ਸਾਰੇ ਤੱਤਾਂ ਤੋਂ ਪ੍ਰਭਾਵਿਤ ਅਤੇ ਡੀ ਉੱਪਰ ਲਿਖੇ ਸਾਰੇ ਜੇ ਤੁਸੀਂ ਸ਼ੁਰੂ ਦੇ ਵਿੱਚ ਇਸ ਚੈਪਟਰ ਦੇ ਵਿੱਚ ਸੁਣਿਆ ਹੋਵੇਗਾ ਤਾਂ ਇਹ ਸਾਰੀਆਂ ਵਿਸ਼ੇਸ਼ਤਾਵਾਂ ਦੱਸੀਆਂ ਗਈਆਂ ਸੀ ਤਾਂ ਇਸ ਦਾ ਸਹੀ ਉੱਤਰ ਤੁਹਾਨੂੰ ਮਿਲ ਗਿਆ ਹੋਣਾ ਸਹੀ ਉੱਤਰ ਹੈ ਉੱਪਰ ਲਿਖੇ ਸਾਰੇ ਤੀਸਰਾ ਕੁਐਸਚਨ ਹੇਠਾਂ ਲਿਖੇ ਵਿੱਚੋਂ ਕਿਹੜਾ ਸੰਖਿਆਕੀ ਦਾ ਵਿਸ਼ਾ ਨਹੀਂ ਹੈ ਏ ਕੇਂਦਰੀ ਪ੍ਰਵਿਰਤੀ ਦਾ ਮਾਪ ਬੀ ਵਿਚਲਨ ਦਾ ਮਾਪ ਸੀ ਸੂਚਕ ਅੰਕ ਗਿਆਤ ਕਰਨਾ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ ਤਾਂ ਇਹਨਾਂ ਦੇ ਵਿੱਚੋਂ ਸੰਖਿਆਕੀ ਦਾ ਵਿਸ਼ਾ ਕਿਹੜਾ ਨਹੀਂ ਹੈ ਕੇਂਦਰੀ ਪ੍ਰਵਿਰਤੀ ਦਾ ਮਾਪ ਵਿਚਲਨ ਦਾ ਮਾਪ ਸੂਚਕ ਅੰਕ ਗਿਆਤ ਕਰਨਾ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ ਤਾਂ ਇਸਦਾ ਸਹੀ ਉੱਤਰ ਹੈ ਸੂਚਕ ਅੰਕ ਗਿਆਤ ਕਰਨਾ ਕਿਉਂਕਿ ਇਹ ਜਿਹੜਾ ਹੈ ਸੰਖਿਆਕੀ ਨਿਰਵਚਨ ਸਿੱਟਾ ਜਿਹੜਾ ਉਹ ਜਿਹੜੇ ਅੰਕੜਿਆਂ ਦੇ ਆਧਾਰ 'ਤੇ ਕੱਢਿਆ ਗਿਆ ਚੌਥਾ ਕੁਐਸਚਨ ਸੰਖਿਆਕੀ ਅਧਿਐਨ ਦੀਆਂ ਕਿੰਨੀਆਂ ਅਵਸਥਾਵਾਂ ਹਨ ਏ 2 ਬੀ 4 ਸੀ 5 ਅਤੇ ਡੀ 7 ਸੰਖਿਆਕੀ ਅਧਿਐਨ ਇੱਕ ਵਚਨ ਦੇ ਵਿੱਚ ਅਸੀਂ ਕੀਤੀਆਂ ਸੀ ਕਿ ਕਿੰਨੀਆਂ ਅਵਸਥਾਵਾਂ ਹੁੰਦੀਆਂ ਇਹ ਹੈ ਸਹੀ ਉੱਤਰ 5 ਅਵਸਥਾਵਾਂ ਹੁੰਦੀਆਂ ਅਗਲਾ ਕੁਐਸਚਨ ਖਾਲੀ ਥਾਵਾਂ ਵਿੱਚ ਸਹੀ ਸ਼ਬਦ ਚੁਣ ਕੇ ਭਰਨਾ ਤੁਹਾਨੂੰ 2 ਸ਼ਬਦ ਦਿੱਤੇ ਜਾਣਗੇ ਉਹਨਾਂ ਦੇ ਵਿੱਚੋਂ ਸਹੀ ਸ਼ਬਦ ਕਿਹੜਾ ਹੋਵੇਗਾ ਸੰਖਿਆਕੀ ਡੈਸ਼ ਤੋਂ ਪ੍ਰਭਾਵਿਤ ਹੁੰਦੀ ਹੈ ਇੱਕ ਕਾਰਨ ਤੋਂ ਜਾਂ ਬਹੁਤ ਸਾਰੇ ਕਾਰਨਾਂ ਤੋਂ ਤਾਂ ਇਸਦਾ ਸਹੀ ਜਵਾਬ ਤੁਹਾਨੂੰ ਸ਼ਾਇਦ ਮਿਲ ਗਿਆ ਹੋਣਾ ਕਿ ਸੰਖਿਆਕੀ ਬਹੁਤ ਸਾਰੇ ਕਾਰਨਾਂ ਤੋਂ ਪ੍ਰਭਾਵਿਤ ਹੁੰਦੀ ਹੈ ਅਗਲਾ ਕੁਐਸਚਨ ਕਿ ਸਾਰੇ ਅੰਕੜੇ ਸੰਖਿਆਕੀ ਹੁੰਦੇ ਹਨ ਜਾਂ ਨਹੀਂ ਹੁੰਦੇ ਹਨ ਤਾਂ ਜਿੰਨੇ ਵੀ ਅੰਕੜੇ ਇਕੱਠੇ ਕੀਤੇ ਜਾਂਦੇ ਆ ਕਿ ਅਸੀਂ ਸਾਰੇ ਅੰਕੜਿਆਂ ਨੂੰ ਸੰਖਿਆਕੀ ਕਹਿੰਦੇ ਹਾਂ ਇਹ ਹੁੰਦੇ ਹਨ ਜਾਂ ਨਹੀਂ ਹੁੰਦੇ ਹਨ ਦੋਨਾਂ ਵਿੱਚੋਂ ਇੱਕ ਦੀ ਚੋਣ ਕਰਨੀ ਹੈ ਅਤੇ ਇਸਦਾ ਸਹੀ ਉੱਤਰ ਹੈ ਨਹੀਂ ਹੁੰਦੇ ਸਾਰੇ ਅੰਕੜਿਆਂ ਨੂੰ ਅਸੀਂ ਸੰਖਿਆਕੀ ਨਹੀਂ ਕਹਿੰਦੇ ਉੱਪਰ ਵੀ ਆਇਆ ਸੀਗਾ ਕਿ ਰਵਨੀਤ ਦੀ ਜੇਬ ਵਿੱਚ 1000 ਰੁਪਏ ਦਾ ਨੋਟ ਹੈ ਤਾਂ ਇੱਕ ਸੰਖਿਆ ਹੈ ਇੱਕ ਸੰਖਿਆ ਨੂੰ ਅਸੀਂ ਇੱਕ ਅੰਕੜੇ ਨੂੰ ਅਸੀਂ ਸੰਖਿਆਕੀ ਨਹੀਂ ਕਹਿੰਦੇ ਅਗਲਾ 7th ਕੁਐਸਚਨ ਇਹ ਵੀ ਖਾਲੀ ਥਾਂ ਵਿੱਚ ਸਹੀ ਸ਼ਬਦ ਚੁਣ ਕੇ ਭਰਨਾ ਬਹੁਵਚਨ ਦੇ ਰੂਪ ਵਿੱਚ ਸੰਖਿਆਕੀ ਦਾ ਅਰਥ ਡੈਸ਼ ਤੋਂ ਹੈ ਅੰਕੜਿਆਂ ਤੋਂ ਜਾਂ ਸੰਖਿਆਕੀ ਵਿਧੀਆਂ ਤੋਂ ਬਹੁਵਚਨ ਦੇ ਰੂਪ ਵਿੱਚ
तो सही जवाब तुहानू मिल गया होना। बहुवचन दे विच असी बहुवचन दे रूप विच असी अंकड़ियां नू संख्याकी मनदे हां। बहुवचन दे रूप विच अंकड़े जिहड़े ओह बहुवचन है संख्याकी दा। विधियां दे बारे फिर कदे पुछिया जाएगा। एक वचन दे रूप विच संख्याकी दा अर्थ डैश तो है। एक वचन च की है अंकड़े हन जां संख्याकी विधियां हन। तां एक वचन दे रूप दे विच संख्याकी दा अर्थ संख्याकी विधियां। तां दोने एक दूसरे दे उल्टा, दोने संख्याकी दा जो विस्थारत होण करके इस दीआं दो परिभाषावां भी दित्तियां गईआं सी, एक वचन दे रूप विच अते बहुवचन दे रूप विच। कल्ले अंकड़ां दे समूह नूं असीं बहुवचन कहिंदे आ। जिहड़ियां विधियां दी वरतों कीती जांदी आ उहनां नूं असीं एक वचन कहिंदे आ। सही गलत। संख्याकी विच गुणात्मक चरां दा अध्ययन कीता जांदा है कि इह सही है जां गलत है। तां संख्याकी दे विच गुणात्मक चर हुंदे आ ईमानदार, बहुत अच्छा, मेहनती, इह शब्द जिहड़े आ उह गुणात्मक चरां दे विच आउंदे आ कि इह सही है जां गलत है। सही उत्तर तुसीं आप पता कर लेना। सही उत्तर है गलत। गुणात्मक चरां दा अध्ययन नहीं कीता जांदा संख्याकी दे विच। संख्या दे विच संख्यात्मक अंकड़ियां दा अध्ययन कीता जांदा है। अगला क्वेश्चन कि संख्याकी विच मात्रात्मक चरां दा अध्ययन कीता जांदा है, तां इह वी गलत है। मात्रात्मक बहुती मात्रा, घट मात्रा, तां इहदे विच वी इस दी वरतों जिहड़ी आ उह नहीं कीती जांदी। सो बच्चो, ये जिहड़ा सारे क्वेश्चन एक बार फिर मैं इन्हां नूं थोड़े नाल दोहरा देना, क्योंकि परीक्षा दे पक्ष तों ये क्वेश्चन जिहड़े आ उह तुहानूं पुछे जाणे आ। तां जे तुसीं पूरे चैप्टर नूं ध्यान नाल पढ़िया होवेगा, ध्यान नाल सुनिया होवेगा, तां तुसीं इन्हां प्रश्नां दे जवाब जिहड़े आ उह सही तरीके नाल दे सकदे हो। तां एक बार फिर मैं रिपीट कर देना, जे पहलां किसी ने नोट ना कीता होवे तां उह इन्हां क्वेश्चनां नूं दोबारा नोट कर सकदा। तां पहला क्वेश्चन सीगा साडा कि किहड़े कथन नूं असीं संख्याकी मनदे आ। तां इन्हां दे विचों ए बी सी डी जिहड़े चार तुहाडे कोले कथन दित्ते होए आ। तां जे तुहानूं इह पता होवे कि जिहड़ा संख्याकी है उह अंकड़ियां दे समूह नूं असीं कहिंदे आ, ते जे अंकड़ियां दा समूह नहीं है उह संख्याकी नहीं है, तां इहदे विच डी जिहड़ा है उह एक ही संख्या है। बाकियां दे विच देखो, पहले दे विच तुलना कीती हुई है, दूसरे दे विच इह जिहड़ा संख्याकी नहीं है इहदे विच सिर्फ एक है, ते उस तों अगे जिहड़ी स्कूल दी टीम ने किन्ने मैच जितते, किन्ने हारे, उहदे विच वी जिहड़े बहुते जिहड़े अंकड़े आ समूह है, ते इहदे विच औसत पता कीता होइआ। औसत जिहड़ी आ समूह दे विचों ही औसत पता कीता जा सकदा, इस लई जिहड़े अंकड़ियां दा समूह नूं ही असीं संख्याकी कहिंदे आ। अगला क्वेश्चन जिहड़ा आया सी उह सी कि संख्याकी दे संबंध च किहड़ा तत्थ जिहड़ा उह सही आ। इह सारीआं विशेषतावां हन अंकड़ियां दीआं, संख्याकी दीआं, कि उह तत्थां दा समूह हुंदा है, संख्यावां विच दर्शाया जांदा है, ते बहुत सारे तत्थां तों प्रभावित हुंदा है। तां इस लई उपर लिखे सारे ही इसका उत्तर है कि इन्हां नूं असीं संख्याकी कहांगे। किहड़ा संख्याकी दा विशा नहीं है? केंद्री प्रवृत्ति दा माप, विचलन, सूचक अंक ज्ञात करना, जां इन्हां विचों कोई नहीं? तां इहदे सी सूचक अंक ज्ञात करना। चौथा क्वेश्चन सीगा कि संख्याकी अध्ययन दीआं किन्नीआं अवस्थावां हन? तां 2, 4, 5, 7 इन्हां दे विचों चोण करनी सी कि संख्याकी दीआं किन्नीआं अवस्थावां ने। तां आपां ने 5 अवस्थावां कीतीआं, अंकड़िआं नूं इकट्ठा करना, उहनां दा वर्गीकरण करना, उहनां नूं पेशीकरण करना, ते निर्वचन उहनां ते विश्लेषण करना, ते उहनां दा निर्वचन करना। तां इह 5 अवस्थावां एक वचन संख्याकी दे विच आउंदी आ, ते तां ही असीं किसे
ਜਿਹੜੇ ਆ ਸਾਡੇ ਕੋਲ ਅੰਕੜੇ ਆ ਉਹਨਾਂ ਤੋਂ ਅਸੀਂ ਸਿੱਟੇ ਕੱਢ ਸਕਦੇ ਹਾਂ। ਤਾਂ ਇਸ ਦੀਆਂ ਪੰਜ ਅਵਸਥਾਵਾਂ ਇਹ ਸੀ। ਖਾਲੀ ਥਾਵਾਂ ਦੇ ਵਿੱਚ ਸਹੀ ਸ਼ਬਦ ਦੀ ਚੋਣ ਕਰਨੀ ਸੀ ਕਿ ਸੰਖਿਆ ਕੀ ਕਿੰਨੇ ਤੱਤਾਂ ਤੋਂ ਪ੍ਰਭਾਵਿਤ ਹੁੰਦਾ ਹੈ, ਸੰਖਿਆ ਕੀ ਡੈਸ਼ ਤੋਂ ਪ੍ਰਭਾਵਿਤ ਹੁੰਦੀ ਹੈ, ਇੱਕ ਕਾਰਨ ਤੋਂ ਜਾਂ ਬਹੁਤ ਸਾਰੇ ਕਾਰਨਾਂ ਤੋਂ। ਤਾਂ ਇਸਦਾ ਉੱਤਰ ਸੀ ਕਿ ਬਹੁਤ ਸਾਰੇ ਕਾਰਨਾਂ ਤੋਂ ਪ੍ਰਭਾਵਿਤ। ਫਿਰ ਸਾਰੇ ਅੰਕੜੇ ਸੰਖਿਆ ਕੀ ਨਹੀਂ ਹੁੰਦੇ ਕਿਉਂਕਿ ਇਹ ਸਮੂਹ ਨੂੰ ਹੀ ਅਸੀਂ ਸੰਖਿਆ ਕੀ ਕਹਿ ਸਕਦੇ ਹਾਂ। ਬਹੁਵਚਨ ਦੇ ਰੂਪ ਵਿੱਚ ਸੰਖਿਆ ਕੀ ਦਾ ਅਰਥ ਅੰਕੜਿਆਂ ਤੋਂ ਹੈ ਅਤੇ ਇੱਕ ਵਚਨ ਦੇ ਵਿੱਚ ਸੰਖਿਆ ਕੀ ਦਾ ਅਰਥ ਸੰਖਿਆ ਕੀ ਵਿਧੀਆਂ ਤੋਂ ਹੈ। ਸਹੀ ਗਲਤ ਚੁਣ ਕੇ ਭਰਨਾ ਸੀ ਇਸਦਾ ਕਿ ਸੰਖਿਆ ਕੀ ਵਿੱਚ ਗੁਣਾਤਮਕ ਚਰਾਂ ਦਾ ਅਧਿਐਨ ਕੀਤਾ ਜਾਂਦਾ ਇਹ ਸਹੀ ਹੈ ਜਾਂ ਗਲਤ ਹੈ। ਤਾਂ ਇਹ ਗਲਤ ਹੈ, ਗੁਣਾਤਮਕ ਚਰਾਂ ਦਾ ਅਧਿਐਨ ਨਹੀਂ ਕੀਤਾ ਜਾਂਦਾ। ਅਤੇ ਆਖਰੀ ਕੁਐਸਚਨ ਸੰਖਿਆ ਕੀ ਮਾਤਰਾਤਮਕ ਚਰਾਂ ਦਾ ਅਧਿਐਨ ਕੀਤਾ ਜਾਂਦਾ ਹੈ, ਸੰਖਿਆ ਕੀ ਵਿੱਚ ਸਹੀ ਹੈ ਜਾਂ ਗਲਤ, ਤਾਂ ਇਹ ਗਲਤ। ਸੋ ਇਹ ਬੱਚੇ ਤੁਸੀਂ ਸਾਰਾ ਲੈਸਨ ਜਿਹੜਾ ਉਹ ਬੜੇ ਧਿਆਨ ਦੇ ਨਾਲ ਸੁਣ ਲਿਆ ਹੋਵੇਗਾ, ਉਮੀਦ ਆ ਤੁਹਾਨੂੰ ਚੰਗੀ ਤਰ੍ਹਾਂ ਦੀ ਸਮਝ ਲੱਗ ਗਈ ਹੋਵੇਗੀ। ਥੈਂਕ ਯੂ।